ਜੀ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਅੱਜ ਆਪਾਂ ਆਏ ਹੋਏ ਆ ਅਕੈਡਮੀ ਦੇ ਵਿੱਚ ਉਸ ਅਕੈਡਮੀ ਦੇ ਵਿੱਚ ਜਿਸ ਵਿੱਚ ਕਿਨੇ ਲੜਕੀ ਜਾਂਦੇ ਹੋ ਤੁਸੀਂ ਜੀ ਨਹੀਂ ਜਾਣਦੇ ਨਾ ਤਾਂ ਆਪਾਂ ਇੱਕ ਵੀਡੀਓ ਕੀਤੀ ਹੋਈ ਆ ਤੁਸੀਂ ਉਹ ਵੀਡੀਓ ਆਪਣੇ ਚੈਨਲ ਤੇ ਪਈ ਹੋਈ ਆ ਜਾ ਕੇ ਦੇਖ ਸਕਦੇ ਹੋ ਬਾਕੀ ਮੈਂ ਵੀ ਤੁਹਾਨੂੰ ਹੋਰ ਥੋੜਾ ਗਾਈਡ ਕਰ ਦੇਣੀ ਆ ਕਿਰੇ ਨੇ ਇੱਕ ਬਾਰਡਰ ਏਰੀਆ ਦੀ ਲੜਕੀ ਸੀ ਜੋ ਕਿ ਬਹੁਤ ਗਰੀਬ ਘਰ ਤੋਂ ਤੇ ਹੈਂਡੀਕੈਪ ਸੀ ਉਹਨੂੰ ਇਸ ਅਕੈਡਮੀ ਦੇ ਵਿੱਚ ਬਿਲਕੁਲ ਫ੍ਰੀ ਆਫ ਕਾਸਟ ਐਡਮਿਸ਼ਨ ਦਿੱਤੀ ਗਈ ਉਹੀ ਲੜਕੀ ਇਸ ਅਕੈਡਮੀ ਦੇ ਵਿੱਚ ਸਟੱਡੀ ਕਰਕੇ ਅੱਜ ਏਮਸ ਦੇ ਵਿੱਚ ਐਡਮਿਸ਼ਨ ਲੈ ਚੁੱਕੀ ਹੈ ਜੀ ਹਾਂ ਆਪਾਂ ਵੀ ਤਾਂ ਦੇਖੀ ਐਸੀ ਕੀ ਖਾਸੀਅਤ ਹੈ ਇਸ ਅਕੈਡਮੀ ਦੇ ਵਿੱਚ ਜੋ ਕਿ ਉਹ ਕੁੜੀ ਜੀ ਏਮਸ ਜਾ ਸਕਦੀ ਹੈ ਤਾਂ ਵਾਕਈ ਕੋਈ ਖਾਸੀਅਤ ਤਾਂ ਹੋਣੀ ਆ ਬਾਕੀ ਦੇਖਣਾ ਵੀ ਚਾਹੀਦਾ ਹੈ ਕੀ ਪਤਾ ਐਵੇਂ ਫੋਕੀ ਫੈਂਟਰੀ ਹੋਣ ਚਲੋ ਫਿਰ ਇਹਨਾਂ ਨੇ ਚੈਨਲ ਸਰ ਤਾਂ ਪਹਿਲਾਂ ਹੀ ਉੱਪਰ ਜਾ ਕੇ ਬੈਠੇ ਹੋਏ ਨੇ ਚਲੋ ਆਪਾਂ ਵੀ ਚੱਲੀਏ ਆ ਚੁੱਕੇ ਹਾਂ ਅਕੈਡਮੀ ਦੇ ਵਿੱਚ ਤੇ ਆਪਾਂ ਚੱਲਦੇ ਹਾਂ ਕਲਾਸਰੂਮ ਦੇ ਵਿੱਚ ਕਿਉਂਕਿ ਡੇਟ ਟਾਈਮ ਹੋ ਚੁੱਕਿਆ ਹੈ ਤੇ ਕੁਝ ਬੱਚੇ ਹਜੇ ਬੈਠੇ ਹੋਏ ਨੇ ਤੇ ਕੁਝ ਜਾ ਚੁੱਕੇ ਨੇ ਚਲੋ ਫਿਰ ਕਰਦੇ ਹਾਂ ਉਹਨਾਂ ਨਾਲ ਗੱਲਬਾਤ जो एक स्टूडेंट को अगर जैसे कि हमारे टीचर्स हैं
अगर हम बताएं तो जैसे कि हम स्पार्क पैच अगर हमारा निकाला हुआ है तो टीचर्स जो हैं वो इतना ज़्यादा फोकस करते हैं हम पर कि वो लाइक 6-6 बजे तक भी हमारे लिए बैठते हैं डाउट्स लेने के लिए. तो हमें वो चीज़ अच्छी लगती है कि कोई भी हमारा अगर डाउट रह जाए तो वो हमारा भी सारी चीज़ क्लियर करवा देते हैं. और अगर कभी ऐसा भी हो कि जैसे क्लास में कोई टॉपिक करवा रहे हैं हमें ना समझ आए तो टीचर दोबारा से वो सारा टॉपिक समझाने के लिए भी रेडी होते हैं, तो वो चीज़ हमें काफ़ी बेनिफिट करती है. तो आपके हिसाब से यूएनएल का स्टाफ है, वो टीचरों में बेस्ट है, वो आपको एक बेस्ट तरीके से गाइड करती होगी. चलो जी थोड़ा आपका देख दे अभी टीचर की कर रहे नहीं छापेमारी करते हैं. अच्छा मैम सशिकाल मैम सशिकाल जी मैम, सब तो पहले तुम अपने बारे इंट्रोड्यूस करवाओ सर. जी मेरा नाम प्रतीक्षा है ते मैं इतने बायोलॉजी टीच करती हाँ. जिम्मे देखा ही है इतने माहौल बहुत वधिया है ते बच्चों का रेगुलर टेस्ट लेने आसी अज भी बच्चों का टेस्ट सी तां करके बच्चे जल्दी जा चुके हैं ते एवरी 15 डेज बाद टेस्ट होंगे उस तो बाद सब्जेक्टिव टेस्ट होंगे ते बच्चे साढ़े टाइम इतनी किसी टाइम भी आ सकते साढ़े कोल लाइक आफ्टर 5 to 6 बच्चे कदम तक भी आ सकते हैं. 7 तक इतने बच्चे बैठे रहने हैं ते असी टिल 7 उन्होंने इतने सारे डाउट्स क्लीयर करते हैं. तुम बुक्स देख सकते हो साड़ियाँ ठीक है, उन्होंने कोई डाउट होए कोई बुक होए सारे क्वेश्चन अभी पाने किधरों भी आप कमी नहीं छोड़ते, हर बुक आप फॉलो करते हैं, कोई भी बुक होए कोई भी प्रीवियस ईयर होगा आप सब कुछ उन्होंने प्रोवाइड करते हैं. तो जरूर आपके बच्चों को भेजना है इतने बस. थैंक यू. हेलो जी मैं भी अजे सवाल पूछना सी, मैम ने आप ही वह आंसर दे दिता है क्योंकि मैम हूँ मैं प्रॉपर पता लग चुके हैं कि बच्चे एक्चुअल जो इतों के टीचर ने उन्होंने तारीफ क्यों करते हैं, है ना. सो तुम एक्सप्लेन सू कर ही दिता है खाना बहुत जरूरी है. हां जी स्टाफ वापस आ चुके हैं फिर आप इन्हां नाल भी कर दे गल बात. किरण बारे भी गल करांगे. इट्स नॉट ओनली अबाउट किरण, मेरा आने का जो मकसद ये सीगा कि किरण इज वन गर्ल, और किन्ने बच्चे ने जिन्हां दी जिंदगी बन रही है, किस तरह दी एजुकेशन दिंदे ने. लेट्स टॉक टू दीस गाइस. सो पुछदे हैं की नाम है इन्हां दा, व्हाट इज पोटेंशियल, पोटेंशियल की करना है, की करदे ने ते किवें सिस्टम करदे ने. और एक चीज मैं दसां, ये बठिंडा दा नहीं है, ही इज एन IIT. एम आई राइट सर? हां जी. सो बेसिकली माई सेल्फ नवीन, सो मैं आंध्रा से बिलोंग करता हूँ और मैं खुद IIT से ग्रेजुएशन किया 2013 के अंदर. उसके बाद हमने 2016 में हम लोग मिलकर जो है ना पोटेंशियल अकेडमी स्टार्ट की. और मेन हमारा मेन मोटो थी जो लोगों का जो अवेयरनेस है वो ज़्यादा दिक्कत है आजकल बच्चों की, उनको पता नहीं आगे क्या करना है कैसे करना है. तो इसके रिगार्डिंग जो है हम ये था कि बहुत सारे इंस्टीट्यूशन हैं, बहुत सारे जगह पर जो है बहुत कुछ मिलती है,
लेकिन मेन हमारा क्या है कि उधर जब बच्चे जाते हैं और इधर बच्चे जाता है तो थोड़ा फर्क जो है हमारा बच्चा महसूस भी करता है। और दूसरी बात क्या है कि बच्चे जो है ना कहीं पे भी है तो उनको हर कुछ मिलता है, मतलब हर इंस्टीट्यूशन सेटिस्फाई करने के लिए कोशिश करते हैं अपने बच्चों की, लेकिन कोई भी इंस्टीट्यूशन में आज कहता हूँ कि 100% सेटिस्फेक्शन तो देती नहीं। सर, इट्स नॉट अबाउट, आई थिंक इट्स नॉट अबाउट सेटिस्फेक्शन, इट्स अबाउट व्हाट दे थिंक इज गुड और नॉट, सो दैट इज द मेन पॉइंट। एक जनरल डिस्कशन की बात है, मैं किसी के साथ डिस्कस कर रहा था, वीसी है वो एक यूनिवर्सिटी के, तो उनसे मैं बात कर रहा था, वो कह रहे थे कि यार प्रॉब्लम आज ये नहीं है कि स्टडी कैसी है, प्रॉब्लम ये है कि स्टूडेंट कैसे। अगर स्टूडेंट अच्छा है तो क्वेश्चन भी उस तरह के पूछेगा और उसी तरह का जवाब मिलेगा। इज दैट राइट? व्हाट डू यू थिंक? मेन जो है ना बच्चों की इंटेलिजेंसी लेवल से ज़्यादा आज का टाइम में जो है ना कंसिस्टेंसी और सिंसियरिटी ज़्यादा इंपॉर्टेंट है। अभी ये जो कोर्स हम जो करा रहे हैं जेई और नीट, ये 2 ईयर के कोर्स हैं, मतलब 10th के बाद बच्चे +1 +2 के साथ साथ जो है ना कोचिंग लेते हैं। तो बच्चे कितना भी इंटेलिजेंट है, वो 2 साल बच्चे अपने आप मेंटेन नहीं कर पाया और कंसिस्टेंटली पढ़ाई नहीं कर पाएगा और डिजिटल की तरफ मूव किया तो उसका रिजल्ट जो है ना खराब हो ही रहे। एग्जाम्पल भी काफ़ी एग्जाम्पल्स हैं हमारे अकेडमी के अंदर ही, जो रेगुलर आ रहे हैं, जो रेगुलर हमने जो काम दिया वो पर्टिकुलरली कर रहे हैं, तो उनका तो रिजल्ट बहुत अच्छे आ गए। हो सकता है वही एवरेज स्टूडेंट हो, लेकिन जो अच्छे अच्छे स्टूडेंट भी इंटेलिजेंट होने के बाद भी उनका रिजल्ट भी आया, लेकिन कुछ बच्चे ऐसे है कि मतलब ऑन ट्रैक नहीं है, सिंसियर नहीं है, मतलब 2 महीने पढ़ लिया, 1 महीने रिलैक्स हो गई, और कुछ आपको पता है आजकल ऑनलाइन ज़्यादा हो गई। तो आजकल आप ये भी देखते होंगे कि जो भी एडटेक कंपनीज हैं, ऑनलाइन कंपनीज हैं, वो भी ऑफलाइन आ रहे हैं, मतलब ऑफलाइन का आजकल रिप्लेस कर ही तो नहीं सकते, मतलब सप्लीमेंट है। हाँ जी, ये नहीं उसका रिप्लेसमेंट नहीं है। तो एग्जाम्पल आपके सामने है किरण है, वो रेगुलरली काम किया हमारे पास 2 साल पढ़े, मनिंदर हैं जो इधर ही पढ़े हमारे पास 2 साल, और एक अब देखा जाएगा तो आज का नंबर 1 IIT मद्रास उधर पहुँचे और कंप्यूटर साइंस, परसों उनका फ़ोन आया सर मैं पहुँच गया, कॉलेज बहुत बढ़िया है। इसका किरण का या मनिंदर की? मनिंदर IIT पहुँच गए, IIT मद्रास आज का नंबर पे नंबर 1 IIT और कंप्यूटर साइंस। और जो किरण है वो ऑलरेडी जाके आई कॉलेज में, जो सारे वेरिफिकेशन करा दी और 15 तारीख को उसको जाना भी है किरण ने। सो डू यू फील प्राउड ऑफ किरण और इस तरह के बच्चे जब ऐसा करते हैं, स्पेशली किरण? सी हम मेरा यहाँ आना किरण के कारण ही हुआ है। अगर ये देखे तो यहाँ पे मैं स्टिकर भी देख सकता हूँ, किरण का स्टिकर है, मनिंदर का स्टिकर है। सो बट हाउ डू यू फील जब इस तरह के रिजल्ट आते हैं? सर जब रिजल्ट आता है ना, मुझे उस खुशी से ज्यादा मुझे ये लगता है कि वो 2 साल उसका जो ट्रैक रिकॉर्ड है वो जल्दी जो है ना मेरे दिमाग में आ जाते हैं, वो कब अप गया, कब डाउन गया। उस टाइम में मुझे ये होता है कि नेक्स्ट ईयर बच्चों के लिए कहाँ पर बच्चे लो किया उसको मैं क्या ले सकता हूँ। और खुशी तो होगी ऑब्वियसली क्योंकि हमारा बच्चा अच्छा रिजल्ट ले आया, लेकिन खुशी से ज़्यादा है कि नेक्स्ट जो देने वाले बच्चे उनके लिए क्या कर सकते हैं हम लोग, ये ज़्यादा मायने रखते हैं हमारे लिए। कैसे ढूंढा आपने किरण? मैं हिंदी बोल रहा हूँ क्योंकि सर हिंदी बोल दे रहे हैं, आंध्रा तो नहीं पंजाबी हाले बोल रहा है, इन्होंने शुरू नहीं किया, सीखे नहीं, टाइम लगेगा। साढ़े को दूसरे डॉक्टर साहब बैठे, उन्होंने भी गल करा, उन्होंने तुम्हें मिलावे, उन्होंने भी गल करा, पहले इन्होंने गल करते फिर उन्होंने गल करा। सो 2 क्वेश्चन, फर्स्ट क्वेश्चन बड़े क्वेश्चन है। सो फर्स्ट क्वेश्चन ये है कि किरण को कैसे ढूंढा? करीब ये जो है ये 2020 की बात थी, तो जैसे मैं ऑनलाइन में देख रहा था कि NTSC का रिजल्ट आसपास रीजन में कौन से बच्चे NTSC क्वालिफाइड है। NTSC क्या होता है? NTSC नेशनल टैलेंट स्कॉलरशिप एग्जामिनेशन होती है, ये सेंट्रल गवर्नमेंट ही कंडक्ट कराती है। तो ये एग्जाम के बच्चे जो क्वालिफाई करते हैं उसको गवर्नमेंट स्कॉलरशिप देती है फॉर फर्दर स्टडीज। तो जब वो क्वालिफाई किया मैं देखा तो जैसे मेरा नॉलेज में आया कि वो गवर्नमेंट स्कूल में पढ़ी और पंजाबी मीडियम में पढ़ी, और मैंने एरिया सर्च किया वो मोहम्मद पिरा आया, तो मैंने कभी सुना नहीं मोहम्मद पिरा क्या होते हैं। और बेसिकली मुझे इधर वैसे तो मुझे पंजाब में 9.5 साल तो हो ही गए, तो लेकिन 9.5 साल में पंजाब ही नहीं आई मैं कोशिश नहीं की, जरूरत नहीं पड़ी। ओके, और बच्चे हिंदी समझ पा रही है अच्छे से, मुझे पंजाबी समझ आ जाती है लेकिन बोल नहीं पाता, बोलने के लिए कभी कोशिश नहीं की, कोशिश करके तो हो ही जाते। हाँ जी, तो जब मैं पहुँचा उनके, मतलब मैंने उनके एड्रेस निकाला, कॉल किया, उनके घर पहुँचे, तो पहुँचने बहुत मुश्किल लगा, मतलब जैसे फाजिलका पहुंच गया, फाजिलका से मोहम्मद पिरा जा रहे हैं। जब उनके घर पहुंचा तो सारे जो है ना आपको पता ही है कि वो जो है उनका फादर जी जो है वो मजदूर करते हैं। तब उनके घर पहुंचे तो हमें काफ़ी मुश्किल में उधर तक पहुंचने के बाद अंधेरा हो गई, तो वो लोग बता रहे थे कि वो उनका पापा जो है खेत में गया, आने वाला है। मैंने पूछा कितना दूर है, वो कहते बस बॉर्डर के उस साइड है। अच्छा, बॉर्डर उस साइड देखा? और मैंने पूछा बॉर्डर कितना दूर, वो कहते देख रहे थे 200 मीटर पे।
ਮੇਰਾ ਨਾਮ ਸੁਖਦਵਿੰਦਰ ਸਿੰਘ ਕੌੜਾ
और मैं ते नवीन सर असी रल के इस इंस्टीट्यूट चला रहे हैं लगभग पिछले 7 सालों तो बहुत सारे बच्चे तो सिक्ख्या का दान ले रहे हैं डॉक्टर इंजीनियर बन के जा रहे हैं और अपने देश की सेवा कर रहे हैं। नदीम सर कि देखो मेरा मेन पॉइंट है मैं बहुत अलग लगे कि आगरा तो आया हुआ बंदा आई आई टी एन है जी ठीक है वह इतने पढ़ा रहे हैं मतलब देर शुड बी अ पोटेंशियल राइट ठीक है अगर इस तरह की अगर अलग अलग टीचर्स आप बहुत फर्क पड़ेगा कि लगा देखो पहला तो ये लभन ना तो उन्होंने मैं लभ्या ना मैं उन्होंने लभ्या मतलब इट वॉज मीर अ कोइंसिडेंस ठीक है तो साढ़े कॉमन फ्रेंड है ठीक है उन्होंने सानू मिलाया तो मैं भी एजुकेशन रिलेटेड सी मतलब अर्लीयर आई वॉज डूइंग जॉब इन यूनिवर्सिटी तो सर भी टीचिंग लाइन के कोचिंग इंडस्ट्री के मेरा जिम्मे थोड़ा मार्केटिंग रुझान है मैं अच्छे बच्चों मिलना है ना उन्होंने नरिश करना उन्होंने काउंसल करना उन्होंने ड्रीम्स तक लैके जाना जिहड़े बच्चे दे विच कैपेबिलिटी हैगी है जिहड़े लगता भी देश वास्ते कुछ कर सकते हैं मतलब बड़ी खुशी होंदी है जो बच्चे सक्सैसफुल होकर जाते हैं बाद च आके मिलते हैं सर मेरा यह रैंक आ गया मैं इतने अपनी MBBS कर रहे हैं जब मैं MBBS कर ली हूँ मैं मास्टर वाल परस्यू कर रहे हैं तो उन्होंने चीज़ों देखते कि साड़ी एक दो मीटिंग्स हुई तो उस तो बाद लाइक माइंडेड असीगे तो असं भरावों वागू काम भी किया तो हूँ असं पूरा इस चीज़ वाल वी आर हैडिंग टुवर्ड्स के पोटेंशियल बहुत एक उच्चे मुकाम से लैके जाना है जो कि इस बठिंडे की एक संस्था नहीं कल मालवा रीजन की संस्था नहीं ये देश के जोड़े अड अड जो कॉर्नरस है उन्होंने जाके सिक्ख्या का दान जो बच्चे वो दे देखो किरण की स्टोरी या बहुत देर दो तीन बच्चे की स्टोरी अगर देखी जाए सक्सेस स्टोरी है जी अनबीटेबल सक्सेस स्टोरी कह सकता मैं जी जी किरण की स्टोरी ठीक है एक इमोशनल टच दी है बहुत गरीब परिवार तो एक नहीं मतलब जी जी प्रॉपर नहीं है बच्चा वो फिर भी बहुत अच्छा कर गई आप गल करते नॉर्मल बच्चे की नॉर्मल फैमिली के बच्चों की किस तरह से थोड़ा फीस स्ट्रक्चर है देखो जी दुनियादारी है ये बायोलॉजी सारा कुछ चलता है क्योंकि ये जी इंडस्ट्री है ये टीचर्स ना बड़े यूनीक होंगे है मतलब सुप्रीम क्वालिटी के टीचर्स होंगे IITs तो पढ़े हुए है सेंट्रल यूनिवर्सिटीज है ना जो DU जो जो सुप्रीम ऑर्गनाइजेशन है एजुकेशनल इंस्टीट्यूशन है इंडिया के उतों आते हैं एंड दे आर कमिंग अक्रॉस द नेशन कोई बिहार तो है कोई UP तो है कोई हिमाचल तो है ना अलग अलग जिम्मे सर खुद आंध्रा तो है ना तो वह सारा कुछ कहने तो पहले तो मैं नवीन जी का बिग थैंक्स करूँगा कि वह साढ़े पंजाब की धरती से आए है ना बच्चों पढ़ा रहे हैं साढ़े पंजाबियों के बच्चे साढ़े छोटे भैन भरा एक वधिया मुकाम तक पहुँच रहे हैं तो मतलब साढ़े पंजाब की तो सेवा होगी बहुत वधिया है ना यह सारा कुछ कर रहे हैं तो वो जो टीचर दूर दूर जगह तो आते हैं एक बहुत वधिया मतलब इंफ्रा चाहिए होंगे स्टेट ऑफ आर्ट जरा सारा चाहिए फिर बच्चे की लाइब्रेरी है फिर बच्चे को सारे फैसिलिटीज देनी हम बच्चा कोई दूरों आ गया सपोज 100-150 किलोमीटर तो वह हम PG वगैरह के रहा तो शायद उन्ना कित सेफ तो सिक्योर फील नहीं करता फिर हॉस्टल सैटअप किए फिर बच्चों ने सारा खाण पीन तो लैके फूड तो लैके जे बच्चे अपने वहीकल से आता पेरेंट्स कितना कितने मतलब मुश्किल फेस करते हैं कि वो कित कोई प्रॉब्लम ना खड़ी हो जाए कोई मतलब कोई है ना कोई दुख तकलीफ ना हो जाए राह के तो फिर असं कोशिश करते कि अपनी ट्रांसपोर्ट देिए फिर हौली हौली असं उस चीज़ में भी इंडल्ज किया GPS ट्रैकर लगाए है ना जो भी CCTV कैमराज तो सारा कुछ जो फैसिलिटीज देना कितना कितने उस चीज़ की कॉस्ट है जो काफ़ी अप हो जाती है तो फीस इंडस्ट्री की जी होंगी कुछ ना कुछ किसी एक्चुअली डिपेंड्स ऑन द फाइनैशियल पैरामीटर ऑफ द पेरेंट्स किसी को घट भी लग सकती है किसी को वध भी लग सकती है पर सानू यह होंगे जो एक रीजनेबल फीस है वह बच्चों को लैके असं उन्होंने मुकाम तक पहुँचाइए तो फीस का यह जो कुछ जो है सिनेरियो रहता है सो मतलब फीस डिफरेंट हो सकती है बिल्कुल डिपेंड वेरी इट मे वेरी लाइक बच्चे की इंटेलीजेंसी के हिसाब ना कि इंटेलीजेंट है स्कॉलरशिप वगैरह उन्होंने देनी इट मे वेरी फ्रॉम परसन टू परसन इट मे वेरी फ्रॉम स्टूडेंट टू स्टूडेंट जिम्मे किरण आए थे तो जो सू पीरा मोहम्मद सर ने नाम लेता बॉर्डर के बिल्कुल नेड़े है फैमिली वो कहते पेरेंट्स कहते जी सू पता नहीं मैंने की करना पर सू गां बात बहुत वह लगे तो गल्ला बात सुन के सर मिल के इंट्रैक्शन हुई बच्चा साढ़े को आया मैं 2-2 साल उस बच्ची मिलता रहा उन्होंने मिलना बेटा पढ़ाई क्यों जाते सर बहुत वीडियो मतलब वो एक तो दूजा शब्द कदम नहीं होंगे शी वॉज वेरी डेडिकेटड उन्हें दिन रात बहुत मेहनत की अज वो चेहरे से नूर जरा देखता ही बनता है भी वो कहते भी साढ़े 30-35 किलोमीटर के जो छोटे छोटे पिंड है बिजली की समस्या कच्चे घर है बॉर्डर तो पार खेती करनी इन चीज़ों बारे पता ना पर पेरेंट्स को कितना कितने मन के शंका रही डर रहा बच्चा थोड़ा जहा फिजिकली वीक है ये कर पाऊगा
ਬੱਸ ਤੇ ਜਾਣਾ, ਬੱਸ ਤੇ ਆਉਣਾ, ਆਪਣਾ ਸਮਾਨ ਉਤਾਰਨ ਲੱਗੇ ਤਾਂ ਅਸੀਂ ਵੀ ਕੋਸ਼ਿਸ਼ ਕੀਤੀ ਜੇ ਬੱਸ ਤੇ ਆਉਣਾ ਉਹਨੂੰ ਲੈ ਕੇ ਆਉਣਾ ਕੁੜੀ ਨੂੰ ਵੀ ਚਲੋ ਐਜ਼ ਅ ਹਿਊਮੈਨਿਟੀ ਆਪਾਂ ਹੈਲਪ ਕਹਿ ਲਈਏ ਧੀਆਂ ਪੁੱਤਾਂ ਨੂੰ, ਠੀਕ ਹੈ। ਅਤੇ ਜਾਂ ਉਹਨੂੰ ਬੱਚੇ ਨੂੰ ਛੱਡ ਕੇ ਆਉਣਾ, ਫਿਰ ਉਹ ਕਦੇ ਕਦੇ ਥੋੜ੍ਹਾ ਬੱਚਾ ਡੀਮੋਟੀਵੇਟ ਹੋ ਜਾਂਦਾ ਕਿਉਂਕਿ ਕੰਪੀਟੀਸ਼ਨ ਨੈਕ ਟੂ ਨੈਕ ਹੈ, ਤਾਂ ਉਹਨੂੰ ਟਾਈਮ ਟੂ ਟਾਈਮ ਮੋਟੀਵੇਟ ਕਰਦੇ ਰਹਿਣਾ, ਫਿਰ ਉਹ ਇਹ ਵੀ ਫੀਲ ਨਾ ਹੋਣ ਦੇਣਾ ਵੀ ਚਲੋ ਪੈਸੇ ਕੋਈ ਜਿਵੇਂ ਉਹਦੀ ਐਡਜਸਟਮੈਂਟ ਕਰਨੀ, ਤਾਂ ਉਹ ਕਰਦੇ ਕਰਾਉਂਦੇ ਕਰਦੇ ਕਰਾਉਂਦੇ ਉਹਨੇ ਮਿਹਨਤ ਕੀਤੀ, ਸਟਾਫ ਨੇ ਮਿਹਨਤ ਕੀਤੀ ਅਤੇ ਅੱਜ ਜਿਹੜਾ ਇਹ ਹੈਗਾ ਵਧੀਆ ਦਿਨ ਦੇਖਣ ਨੂੰ ਮਿਲਿਆ। ਥੈਂਕ ਯੂ ਸਰ, ਇਹ ਤਾਂ ਬਹੁਤ ਨਾ ਬਹੁਤ ਵੱਡੀ ਸਕਸੈਸ ਸਟੋਰੀ ਸੀ ਜੀ। ਜੀ ਕੀ ਕਹਿਣਾ ਚਾਹੋਗੇ ਤੁਸੀਂ ਸਟੂਡੈਂਟਸ ਨੂੰ ਜਾਂ ਉਹਨਾਂ ਦੇ ਪੇਰੈਂਟਸ ਨੂੰ ਕਿ ਬੱਚੇ ਨੂੰ ਕਿਵੇਂ ਨਰਚਰ ਕੀਤਾ ਜਾਵੇ? ਐਕਚੁਲੀ ਮੈਨੂੰ ਸਾਰੀ ਵੱਡੀ ਪ੍ਰੋਬਲਮ ਇਹ ਲੱਗਦੀ ਹੈ ਕਿ ਅੱਜ ਦੀ ਡੇਟ ਦੇ ਵਿੱਚ ਪੇਰੈਂਟਸ ਬੱਚਿਆਂ ਦੇ ਉੱਤੇ ਜ਼ਿਆਦਾ ਪ੍ਰੈਸ਼ਰ ਪਾਉਂਦੇ ਆ ਰਾਧਾ ਦੇ ਬੱਚਿਆਂ ਦੇ, ਬੱਚੇ ਤਾਂ ਹੀ ਖਤਮ ਹੋ ਗਏ ਨਹੀਂ ਉਹਨਾਂ ਤੋਂ ਕੰਮ ਹੋ ਗਿਆ। ਦੇਖੋ ਆਪਣੇ ਪੇਰੈਂਟਸ ਸੀ ਉਦੋਂ ਕੰਮ ਡਿਫਰੈਂਟ ਸੀ, ਉਦੋਂ ਜਿਹੜੀ ਪਾਪੂਲੇਸ਼ਨ ਵਿਸਫੋਟ ਵਗੈਰਾ ਹੋਏ, ਠੀਕ ਹੈ, ਪਾਪੂਲੇਸ਼ਨ ਬਹੁਤ ਤੇਜ਼ੀ ਨਾਲ ਵਧੀ, ਇੱਕ ਇੱਕ ਘਰ ਦੇ ਵਿੱਚ ਛੇ ਛੇ ਸੱਤ ਸੱਤ ਬੱਚੇ ਹੁੰਦੇ ਸੀ। ਜੇ ਮੈਂ ਆਪਣੇ ਪੇਰੈਂਟਸ ਦੀ ਗੱਲ ਕਰਾਂ ਤਾਂ ਮਤਲਬ ਪੰਜ ਪੰਜ ਛੇ ਛੇ ਫੈਮਿਲੀ ਦੇ ਵਿੱਚ ਬੱਚੇ ਹੁੰਦੇ ਸੀ। ਅੱਜ ਦੇ ਵਿੱਚ ਜਿਹੜਾ ਇੱਕ ਜਨਰੇਸ਼ਨ ਗੈਪ ਹੈ ਉਹ ਬਣ ਰਿਹਾ, ਟੈਕਨੋਲੋਜੀ ਦੀ ਜਿਹੜੀ ਸ਼ਮੂਲੀਅਤ ਹੈ ਉਹ ਜ਼ਿਆਦਾ ਹੋ ਰਹੀ ਹੈ, ਬੱਚੇ ਸੋਸ਼ਲ ਮੀਡੀਆ ਇਹਨਾਂ ਚੀਜ਼ਾਂ ਵੱਲ ਜ਼ਿਆਦਾ ਜਾ ਰਹੇ ਹੈ, ਤਾਂ ਕਿਤੇ ਕਿਤੇ ਪੇਰੈਂਟਸ ਦੇ ਦਿਮਾਗ ਦੇ ਵਿੱਚ ਹੁੰਦਾ ਕਿ ਅਸੀਂ ਬੱਚੇ ਨੂੰ ਇੱਕ ਟਰੈਕ 'ਤੇ ਕਰਕੇ ਰੱਖੀਏ, ਤਾਂ ਟਰੈਕ 'ਤੇ ਕਰਦੇ ਕਰਦੇ ਉਹਨੂੰ ਥੋੜ੍ਹਾ ਜਿਹਾ ਪ੍ਰੈਸ਼ਰਾਈਜ਼ ਕਰਦੇ ਹੈ, ਤਾਂ ਉਹ ਇੱਕ ਨਾ ਬੈਲੈਂਸ ਅਪਰੋਚ ਚਾਹੀਦੀ ਹੈ। ਬੱਚੇ ਦਾ ਮਨ ਦੇ ਵਿੱਚ ਕੀ ਚੱਲ ਰਿਹਾ, ਉਹਦਾ ਕੀ ਹਿਡਨ ਟੈਲੈਂਟ ਹੈ, ਉਹ ਸਾਨੂੰ ਹੰਟ ਕਰਨਾ ਚਾਹੀਦਾ, ਸਾਨੂੰ ਉਹ ਪਹਿਚਾਨਣਾ ਚਾਹੀਦਾ। ਉਸ ਤੋਂ ਬਾਅਦ ਕਿਤੇ ਨਾ ਕਿਤੇ ਜਿਸ ਟੈਲੈਂਟ ਵੱਲ, ਸਪੋਜ਼ ਕਰੋ ਤੁਸੀਂ ਰਿਪੋਰਟਰ ਬਣਨਾ ਚਾਹੁੰਦੇ ਸੀ ਮੰਨ ਲਓ, ਤਾਂ ਤੁਹਾਨੂੰ ਕਿਸੇ ਨੇ ਕਿਹਾ, ਤੁਹਾਡੇ ਪੇਰੈਂਟਸ ਮੰਨ ਲਓ ਸਪੋਰਟਸਮੈਨ ਹੁੰਦੇ ਜਾਂ ਕੋਈ ਗਵਰਨਮੈਂਟ ਜੋਬ ਕਰਦੇ ਹੁੰਦੇ, ਜਾਂ ਉਹ ਸੁਪਨਾ ਜਿਹੜਾ ਉਹਨਾਂ ਨੇ ਦੇਖਿਆ ਸੀ ਉਹਨਾਂ ਤੋਂ ਨਹੀਂ ਪੂਰਾ ਹੋਇਆ, ਉਹ ਤੁਹਾਡੇ ਵੈਲਿਊ ਜੀ ਦੇ ਥਰੂ ਪੂਰਾ ਕਰਾਉਣਾ ਚਾਹੁੰਦੇ ਹੁੰਦੇ, ਤਾਂ ਉੱਥੇ ਅਸੀਂ ਬੱਚੇ ਨੂੰ ਕਿਤੇ ਨਾ ਕਿਤੇ ਜਾ ਕੇ ਫੋਰਸ ਕਰਦੇ ਹਾਂ, ਇਟ ਸ਼ੁੱਡ ਨਾਟ ਬੀ ਦੇਅਰ। ਤਾਂ ਬੱਚੇ ਦਾ ਜਿਹੜਾ ਟੈਲੈਂਟ ਹੈ ਉਹਨੂੰ ਸਾਨੂੰ ਸਰਚ ਕਰਨਾ ਚਾਹੀਦਾ, ਉਹਨੂੰ ਸਾਨੂੰ ਡਾਇਰੈਕਸ਼ਨ ਦੇਣੀ ਚਾਹੀਦੀ ਹੈ, ਬਟ ਇਟ ਟੋਟਲੀ ਡਿਪੈਂਡਸ ਆਨ ਦੇਅਰ ਰਿਸੋਰਸਿਸ, ਕਿੰਨਾ ਪੈਸਾ ਖਰਚ ਸਕਦੇ ਹਾਂ, ਕਿੰਨਾ ਸਾਡੇ ਕੋਲ ਟਾਈਮ ਹੈ, ਐਂਡ ਲੜਕਾ ਅਤੇ ਲੜਕੀ ਜਾਂ ਗਾਂਵ ਪਿੰਡ ਤੋਂ ਆ ਰਹੇ ਆ, ਸ਼ਹਿਰ ਤੋਂ ਆ ਰਹੇ ਆ, ਤਾਂ ਸੋਸਾਇਟੀ ਡਿਫਰੈਂਸਿਸ ਹੁੰਦੇ ਆ, ਜ਼ਿਆਦਾ ਪ੍ਰੈਸ਼ਰ ਨਾ ਕਰਦੇ ਹੋਏ ਜੋ ਉਹਨਾਂ ਦਾ ਟੈਲੈਂਟ ਹੈ ਉਹਦੇ ਵਿੱਚ ਸਾਨੂੰ ਬੱਚੇ ਨੂੰ ਅਸੀਂ ਡਾਇਰੈਕਸ਼ਨ ਦੇਈਏ ਕਿਤੇ ਨਾ ਕਿਤੇ, ਤਾਂ ਉਹ ਜ਼ਿਆਦਾ ਜਿਹੜਾ ਹੈਗਾ ਸਕਸੈਸਫੁਲ ਹੋ ਸਕਦਾ ਹੈ। ਇੱਕ ਕੁਐਸਚਨ ਲਾਸਟ ਕੁਐਸਚਨ, ਇੱਕ ਕਾਈਂਡ ਆਫ ਲਾਸਟ ਕੁਐਸਚਨ, ਮੈਨੂੰ ਇੱਕ ਸਵਾਲ ਹਮੇਸ਼ਾ ਰਿਹਾ ਜੀ, ਬਹੁਤ ਜਗ੍ਹਾ ਇਹ ਹੁੰਦਾ ਕਿ ਇੰਗਲਿਸ਼ ਇਜ਼ ਅ ਪ੍ਰੋਬਲਮ, ਜਿਵੇਂ ਕਿ ਕਈ ਤਾਂ ਪੰਜਾਬ ਬੋਰਡ ਤੋਂ ਪੜ੍ਹੇ ਨੇ ਜੀ, ਬਹੁਤ ਟੈਲੈਂਟਡ ਬੱਚੇ ਨੇ, ਬਹੁਤ ਅੱਛੀ ਮਤਲਬ ਬਹੁਤ ਸ਼ਾਰਪ ਨੇ, ਬਹੁਤ ਇੰਟੈਲੀਜੈਂਟ ਨੇ, ਲੇਕਿਨ ਇੰਗਲਿਸ਼ ਕਿਤੇ ਨਾ ਕਿਤੇ ਮਾਰ ਖਾਂਦੇ ਨੇ, ਉਹ ਕੀ ਉਹ ਬੱਚੇ ਆਪਟ ਕਰ ਪਾਉਣਗੇ, ਕਰ ਪਾਉਂਦੇ ਨੇ, ਕਿੰਨਾ ਕੀ ਪ੍ਰੋਬਲਮਸ ਆਉਂਦੀਆਂ ਨੇ, ਕੀ ਗੱਲ? ਦੇਖੋ ਜਿਵੇਂ ਹੁਣ ਆਪਾਂ ਜਿਸ ਬੱਚੇ ਦੀ ਸਟੋਰੀ ਨੂੰ ਲੈ ਕੇ ਆਪਣਾ ਅੱਜ ਮਿਲਣ ਹੋਇਆ, ਮਤਲਬ ਆਪਾਂ ਇੱਕ ਚਾਹ ਦੇ ਕੱਪ 'ਤੇ ਬੈਠੇ, ਤਾਂ ਅਸੀਂ ਵੀ ਆਪਦੇ ਆਪ ਨੂੰ ਸੁਭਾਗੀ ਸਮਝਦੇ ਹਾਂ, ਤੁਹਾਡੀ ਪੂਰੀ ਟੀਮ, ਮੈਮ ਸਰ ਸਾਰੇ ਜਣੇ ਇੱਥੇ ਪਹੁੰਚੇ ਆ, ਵੀ ਚਲੋ ਇਹ ਆਪਣੀਆਂ ਗੱਲਾਂ ਬਾਤਾਂ ਹੋਣਗੀਆਂ, ਇਹ ਸੋਸਾਇਟੀ ਤੱਕ ਪਹੁੰਚਣਗੀਆਂ, ਤਾਂ ਦੂਜੇ ਬੱਚੇ ਨੂੰ ਮੋਟੀਵੇਸ਼ਨ ਮਿਲੂਗੀ। ਹੁਣ ਜਿਵੇਂ ਇਹ ਬੱਚਾ ਗਵਰਨਮੈਂਟ ਸਕੂਲ ਦੇ ਵਿੱਚ ਪੜ੍ਹਿਆ ਸੀ, ਪੀਰਾਂ ਵਾਂਗ ਜਿਹੜਾ ਪਿੰਡ ਆ ਫਾਜ਼ਿਲਕਾ ਡਿਸਟ੍ਰਿਕਟ ਦਾ, ਬਿਲਕੁਲ ਬਾਰਡਰ ਦੇ ਨੇੜੇ, ਉਹਦੇ ਗਵਰਨਮੈਂਟ ਸਕੂਲ ਦੇ ਵਿੱਚ ਪੜ੍ਹਿਆ, ਤਾਂ ਕਿਤੇ ਨਾ ਕਿਤੇ ਮਤਲਬ ਮੈਂ ਇਹ ਨਹੀਂ ਕਹਿੰਦਾ ਵੀ ਗਵਰਨਮੈਂਟ ਸਕੂਲ ਦੇ ਵਿੱਚ ਕੋਈ ਪੜ੍ਹਾਈ ਘੱਟ ਹੁੰਦੀ ਹੈ ਜਾਂ ਗਵਰਨਮੈਂਟ ਸਕੂਲ 'ਚ ਕੋਈ ਵੀਕ ਹੁੰਦੇ ਆ, ਉੱਥੇ ਬਹੁਤ ਵਧੀਆ ਉੱਚ ਦਰਜੇ ਦੇ ਟੀਚਰ ਹੁੰਦੇ ਆ, ਬੜੇ ਅੱਛੇ ਅੱਛੇ ਟੈਸਟ ਕੁਆਲੀਫਾਈ ਕਰਕੇ ਉਹ ਟੀਚਰ ਬਣਦੇ ਆ, ਸੁਪਰੀਮ ਕੁਆਲਿਟੀ ਟੀਚਰ ਹੁੰਦੇ ਆ, ਪਰ ਸਾਡੀ ਸੋਚਣੀ ਜਾਂ ਐਵੇਂ ਉਹ ਗਵਰਨਮੈਂਟ ਸਕੂਲ ਦਾ ਬੱਚਾ ਸ਼ਾਇਦ ਇੰਗਲਿਸ਼ ਦੇ ਵਿੱਚ ਕਿਤੇ ਨਾ ਕਿਤੇ ਮਾਰਕ ਖਾਂਦਾ ਜਾਂ ਥੋੜ੍ਹਾ ਜਿਹਾ ਵੀਕ ਹੁੰਦਾ, ਤਾਂ ਇਹ ਬੱਚਾ ਇੰਗਲਿਸ਼ ਦੇ ਵਿੱਚ ਗਵਰਨਮੈਂਟ ਸਕੂਲ 'ਚੋਂ ਪੜ੍ਹਿਆ, ਤਾਂ ਇਹਨੇ ਵਧੀਆ ਬਹੁਤ ਵਧੀਆ ਤਰੀਕੇ ਨਾਲ ਸਾਰਾ ਕੁਝ ਕਲੀਅਰ ਕੀਤਾ, ਕਿਉਂਕਿ ਜਿਹੜੀ ਟੈਕਨੀਕਲ ਲੈਂਗੁਏਜ ਹੈ ਨਾ ਉਹਦੇ ਵਿੱਚ ਇੰਗਲਿਸ਼ ਨਾਲ ਮੈਟਰ ਨਹੀਂ ਕਰਦੀ। ਜੇ ਮੈਂ ਹੁਣ ਕੈਸ਼ ਨੂੰ ਕੈਸ਼ ਕਹੂੰਗਾ ਤਾਂ ਅਸੀਂ ਸਾਰੇ ਜਣੇ ਸੌਖੇ ਸਮਝ ਸਕਦੇ ਹਾਂ, ਜੇ ਹੀ ਮੈਂ ਪੰਜਾਬੀ 'ਚ ਕਹਿਣਾ ਹੋਵੇ ਰੋਕੜਾ ਤਾਂ ਸਮ ਆਫ ਅਸ ਵਿਲ ਨਾਟ ਬੀ ਏਬਲ ਟੂ ਅੰਡਰਸਟੈਂਡ, ਹੈ ਨਾ। ਜੇ ਮੈਂ ਸਕੂਲ ਨੂੰ ਸਕੂਲ ਕਹਾਂ ਤਾਂ, ਕਿਉਂਕਿ ਕੁਛ ਸ਼ਬਦ ਇੰਗਲਿਸ਼ ਦੇ ਇਹੋ ਜਿਹੇ ਹੈ ਜਿਹੜੇ ਸਾਡੇ ਜ਼ਿਹਨ ਦੇ ਵਿੱਚ ਵੱਸ ਚੁੱਕੇ ਆ, ਜੇ ਮੈਂ ਸਕੂਲ ਨੂੰ ਪਾਠਸ਼ਾਲਾ ਕਹਾਂ ਤਾਂ ਇਟ ਵਿਲ ਬੀ ਡਿਫੀਕਲਟ ਟੂ ਅੰਡਰਸਟੈਂਡ, ਤਾਂ ਟੈਕਨੀਕਲ ਲੈਂਗੁਏਜ 'ਚ ਕਦੇ ਵੀ ਇੰਗਲਿਸ਼ ਹੈ ਜਿਹੜੀ ਉਹ ਹਰਡਲ ਨਹੀਂ ਬਣਦੀ, ਕਦੇ ਵੀ ਦੁਵਿਧਾ ਨਹੀਂ ਬਣਦੀ, ਤਾਂ ਮੈਨੂੰ ਨਹੀਂ ਲੱਗਦਾ ਵੀ ਇੰਗਲਿਸ਼ ਇਜ਼ ਐਨੀ ਮੋਰ ਬਾਰ ਇਨ ਦਿਸ ਐਜੂਕੇਸ਼ਨ। ਸੋ ਮਤਲਬ ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਅਗਰ ਸਟੂਡੈਂਟਸ ਚਾਹੇ ਉਹ ਕਿਸੇ ਵੀ ਬੈਕਗ੍ਰਾਉਂਡ ਤੋਂ ਜੀ ਕਿਸੇ ਵੀ ਤਰ੍ਹਾਂ ਉਹਨੂੰ ਕਰ ਸਕਦੇ ਨੇ, ਐਗਜ਼ਾਮਪਲ ਆਪਣੇ ਕੋਲ ਹੁਣ ਤੁਸੀਂ ਦੋ ਐਗਜ਼ਾਮਪਲ ਤਾਂ ਆਏਗੇ, ਕਿਰਨ ਦਾ ਸਾਹਮਣੇ ਬੜਾ ਐਗਜ਼ਾਮਪਲ ਸੀ ਇਹੀ ਹੈ, ਜੋ ਬੰਦਾ ਇਸ ਤਰ੍ਹਾਂ ਦਾ ਕੰਮ ਕਰ ਰਿਹਾ ਇਹਦਾ ਮਤਲਬ ਸੋ ਦੇਰ ਵਿਲ ਬੀ ਅ ਪੋਟੈਂਸ਼ੀਅਲ, ਦੇਰ ਵਿਲ ਬੀ ਅ ਸਿਸਟਮ ਜੀ, ਜੋ ਲੋਕ ਪੈਸਾ ਭਰ ਸਕਦੇ ਨੇ, ਠੀਕ ਹੈ, ਲੈਟ ਦੈਮ ਕਮ। ਵਾਟ ਡੂ ਯੂ ਥਿੰਕ, ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਕਿ ਉਹਨਾਂ ਨੂੰ ਜਿਹੜੇ ਪੈਸਾ ਭਰ ਸਕਦੇ ਨੇ, ਠੀਕ ਹੈ, ਕਿਉਂ ਆਉਣ ਉਹ ਪੋਟੈਂਸ਼ੀਅਲ ਦੇ ਵਿੱਚ, ਵਾਟ ਇਜ਼ ਵਾਈ ਪੋਟੈਂਸ਼ੀਅਲ? ਦੇਖੋ ਜੀ, ਜਿਹੜੇ ਪੇਰੈਂਟਸ ਹੈ ਉਹਨਾਂ ਦੇ ਜਿਹੜੇ ਬੱਚੇ ਆ ਉਹਨਾਂ ਨੂੰ ਹੁੰਦਾ ਵੀ ਅਸੀਂ ਉਹਨਾਂ ਨੂੰ ਕਿਸੇ ਮੁਕਾਮ ਤੱਕ ਪਹੁੰਚਾਉਣਾ, ਉਹਨਾਂ ਨੇ ਉਹਦੇ ਜਿਹੜੇ ਕੋਈ ਟੈਸਟ ਵਗੈਰਾ
ਫੈਕਲਟੀ ਜਿਵੇਂ ਪਹਿਲਾਂ ਹੀ ਗੱਲ ਦੱਸੀ ਵੀ ਜਿਵੇਂ ਨਵੀਨ ਸਰ ਅਕੈਡਮਿਕ ਹੈੱਡ ਹੈ, ਸੀਈਓ ਹੈ, ਸਾਰਾ ਕੁਛ ਇਹਨਾਂ ਨੇ ਮਤਲਬ ਆਪਦੇ ਹੱਥਾਂ ਨਾਲ ਤਾਣਾ ਬਾਣਾ ਮੁੜ ਕੇ ਇਸ ਚੀਜ਼ ਇੱਥੋਂ ਤੱਕ ਲੈ ਕੇ ਆਏ ਹੈ, ਤਾਂ ਇਹ ਫੈਕਲਟੀ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਫਿਰ ਫੈਕਲਟੀ ਦੇ ਵਿੱਚ ਕੋਈ ਕਿਰਸ ਨਹੀਂ, ਕੋਈ ਕੰਜੂਸੀ ਨਹੀਂ, ਜਿਵੇਂ ਫੈਕਲਟੀ ਮੈਂਬਰਸ ਹੈ ਉਹ ਇਹ ਨਹੀਂ ਵੀ ਇੱਕ ਇੱਕ ਫੈਕਲਟੀ ਮੈਂਬਰ ਨਾਲ ਆਪਣਾ ਕੰਮ ਚਲਾ ਲਿਆ, ਉਹ 'ਚ ਸਪੈਸ਼ਲਾਈਜੇਸ਼ਨ ਰਹਿੰਦੀ ਹੈ ਕਿ ਕੋਈ ਮੈਡੀਕਲ ਦੀ ਫੈਕਲਟੀ ਸੈਪਰੇਟ ਹੋ ਸਕਦੀ ਹੈ, ਨੋਨ ਮੈਡੀਕਲ ਦੀ ਸੈਪਰੇਟ ਹੋ ਸਕਦੀ ਹੈ। ਇਹੀ ਰੀਜ਼ਨ ਹੈ ਕਿ ਡਿਫਰੈਂਟ ਵਿੰਗਸ ਬਣਾਏ ਆ ਮੈਡੀਕਲ ਅਤੇ ਨੋਨ ਮੈਡੀਕਲ ਦੇ, ਤਾਂ ਕਿ ਦੋਨਾਂ ਦੇ ਵਿੱਚ ਜਿਹੜੀ ਡਿਫਰੈਂਸ ਅਪਰੋਚ ਹੈ ਉਹਨੂੰ ਅੱਛੇ ਤਰੀਕੇ ਨਾਲ ਮੇਟ ਕੀਤਾ ਜਾ ਸਕੇ। ਫਿਰ ਉਸ ਤੋਂ ਬਾਅਦ ਉਹਨਾਂ ਸਟੇਟ ਆਫ ਆਰਟ ਇਨਫਰਾਸਟਰਕਚਰ, ਬੱਚੇ ਨੂੰ ਲਾਇਬ੍ਰੇਰੀ ਦੀ ਲੋੜ ਹੈ, ਬੱਚੇ ਨੂੰ ਹੋਸਟਲ ਦੀ ਲੋੜ ਹੈ, ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਅਕੈਡਮਿਕ ਸਪੋਰਟ ਦੀ ਲੋੜ ਹੈ, ਕੋਈ ਡੀ ਪੀ ਪੀਜ਼ ਹੈ, ਕੋਈ ਸਟੱਡੀ ਮੋਡਿਊਲਸ ਹੈ, ਉਹ ਸਾਰਾ ਕੁਛ ਵੀ ਜਿਹੜਾ ਸਾਨੂੰ ਲੱਗਦਾ ਵੀ ਇਹਨਾਂ ਟੈਸਟ ਨੂੰ ਕੁਆਲੀਫਾਈ ਕਰਨ ਵਾਸਤੇ ਜੋ ਬੇਸਿਕ ਸਟਰਕਚਰ ਹੈ ਉਹ ਅਸੀਂ ਬੱਚੇ ਨੂੰ ਪ੍ਰੋਵਾਈਡ ਕਰਦੇ ਹਾਂ। ਫਿਰ ਇੱਕ ਹੁੰਦਾ ਇੰਟਰੈਕਸ਼ਨ, ਜਿਵੇਂ ਕੋਈ ਔਨਲਾਈਨ ਐਜੂਕੇਸ਼ਨ ਦਾ ਕਿਸੇ ਵੇਲੇ ਦੌਰ ਆਇਆ, ਹੁਣ ਫਿਰ ਨਵੀਨ ਸਰ ਨੇ ਜਿਵੇਂ ਦੱਸਿਆ ਵੀ ਔਨਲਾਈਨ ਐਜੂਕੇਸ਼ਨ ਦੀਆਂ ਜਿਹੜੀਆਂ ਸੰਸਥਾਵਾਂ ਹੈਗੀਆਂ ਉਹ ਦੁਬਾਰੇ ਫਿਰ ਆਫਲਾਈਨ ਦੇ ਵਿੱਚ ਮੂਵ ਕਰ ਰਹੀਆਂ, ਤਾਂ ਜਿਵੇਂ ਤੁਸੀਂ ਅਤੇ ਮੈਂ ਆਪਾਂ ਸਾਹਮਣੇ ਬੈਠ ਕੇ ਗੱਲ ਕਰ ਰਹੇ ਹਾਂ ਤਾਂ ਅਸੀਂ ਇੱਕ ਦੂਜੇ ਨੂੰ ਬੈਟਰ ਅੰਡਰਸਟੈਂਡ ਕਰ ਪਾ ਰਹੇ ਹਾਂ। ਇਹੀ ਜੇ ਕਿਤੇ ਮੈਂ ਫੋਨ ਦੇ ਜ਼ਰੀਏ ਕਰਾਂ, ਮੇਰੇ ਗੈਸਟ ਦਾ ਤੁਹਾਨੂੰ ਪਤਾ ਲੱਗਣ, ਮੇਰੇ ਹਾਵ ਭਾਵ ਦਾ ਤੁਹਾਨੂੰ ਪਤਾ ਲੱਗਣ, ਤਾਂ ਯੂ ਵੋਂਟ ਬੀ ਏਬਲ ਟੂ ਅੰਡਰਸਟੈਂਡ ਦੈਟ ਮੱਚ ਪ੍ਰੋਪਰਲੀ, ਹੈ ਨਾ। ਇਹ ਗੱਲਾਂ ਹੋ ਗਈਆਂ। ਫਿਰ ਉਸ ਤੋਂ ਬਾਅਦ ਅਸੀਂ ਜਿੰਨਾ ਚਿਰ ਬੱਚੇ ਦਾ ਟੈਸਟ ਨਹੀਂ ਹੁੰਦਾ ਅਸੀਂ ਉਹਦਾ ਖੜਾ ਨਹੀਂ ਛੱਡਦੇ। ਲਾਈਕ ਜੇ 2 ਈਅਰਸ ਹੈ ਤਾਂ 2 ਈਅਰਸ ਦਾ 2 ਈਅਰਸ ਬੱਚਾ ਸਾਡੇ ਕੋਲ ਬੈਠਦਾ, ਚਾਹੇ ਕਿ ਸਿਲੇਬਸ ਜਿਹੜਾ ਉਹਦਾ ਹੈਗਾ ਉਹ 17-18 ਮਹੀਨਿਆਂ 'ਚ ਕੰਪਲੀਟ ਹੋ ਜਾਂਦਾ। ਜੇ ਮੈਂ ਉਹ 18 ਮੰਥ ਸਿਲੇਬਸ ਕੰਪਲੀਟ ਕਰਨ ਤੋਂ ਬਾਅਦ ਜਿਹੜਾ ਲਾਸਟ 8 ਮੰਥਸ ਦਾ ਗੈਪ ਹੈ, ਕਿਉਂਕਿ 24 ਮਹੀਨਿਆਂ ਦਾ ਕੋਰਸ ਹੈ 2 ਸਾਲ, ਜੇ ਮੈਂ ਬੱਚੇ ਨੂੰ ਉਹਦੇ ਹਾਲ 'ਤੇ ਛੱਡਦੇ ਹਾਂ ਕਿਤੇ ਨਾ ਕਿਤੇ ਉਹ ਡਾਇਰੈਕਸ਼ਨਲੈਸ ਹੋ ਸਕਦਾ ਹੈ, ਕਿਉਂਕਿ ਬੱਚਾ ਤਾਂ ਬੱਚਾ ਹੀ ਹੈ ਨਾ, ਉਹਨੇ ਆਪਦੇ ਹਿਸਾਬ ਨਾਲ ਚੱਲਣਾ। ਅਸੀਂ ਉਹਨੂੰ ਵਾਰੀ ਵਾਰੀ ਦੇਖ ਰਹੇ ਵੀ ਇੱਥੇ ਜੀ ਹੁਣ ਵੀਕ ਹੋਇਆ, ਅਤੇ ਇਹਦੀ ਜਿਹੜੀ ਪੁਜੀਸ਼ਨ ਉਹ ਪੈਰਾਬੋਲਰ ਟਾਈਮ ਚੱਲਦੀ ਹੈ, ਕਦੇ ਅੱਪ ਕਦੇ ਡਾਊਨ, ਕਦੇ ਅੱਪ ਕਦੇ ਡਾਊਨ, ਜਿਵੇਂ ਇਹ ਬੱਚੇ ਵੀ ਅੱਪ ਡਾਊਨ ਹੁੰਦੇ ਰਹੇ। ਤਾਂ ਜੇ ਉਹ ਟੀਚਰ ਦੇ ਕੰਟੈਕਟ ਦੇ ਵਿੱਚ ਰਹੂਗਾ ਤਾਂ ਟੀਚਰ ਹਰ ਵੇਲੇ ਉਹਨੂੰ ਧਿਆਨ ਰੱਖੂਗਾ ਵੀ ਜੇ ਉਹ ਡੀਮੋਟੀਵੇਟਡ ਹੈ, ਉਹ ਕਿਸੇ ਤਰੀਕੇ ਨਾਲ ਮਤਲਬ ਥੋੜ੍ਹਾ ਲੋਅ ਫੀਲ ਕਰ ਰਿਹਾ, ਤਾਂ ਉਹਨੂੰ ਮੋਟੀਵੇਟ ਕਰਕੇ ਲੈ ਕੇ ਤਾਂ ਕਿ ਉਹਦੀ ਪਰਫਾਰਮੈਂਸ ਬਣਦੀ ਰਹੇ, ਕਿਉਂਕਿ ਪੂਰੇ ਇੰਡੀਆ ਦੇ ਵਿੱਚ ਪੜ੍ਹਾਈ ਦੀ ਕੋਈ ਕਮੀ ਨਹੀਂ, ਬੱਚੇ ਬਹੁਤ ਇੰਟੈਲੀਜੈਂਟ ਹੈ, ਮਤਲਬ ਪੜ੍ਹਨਾ ਦੁਨੀਆ ਦਾ ਸਾਰਿਆਂ ਨਾਲੋਂ ਸੌਖਾ ਕੰਮ ਹੈ ਮੇਰੇ ਹਿਸਾਬ ਨਾਲ। ਤਾਂ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਜੋ ਬੱਚੇ ਦੇ ਨਾਲ ਰੱਖਦੇ ਹਾਂ ਤਾਂ ਇਸ ਦੇ ਵਿੱਚ ਕਿਤੇ ਵੀ ਕੋਈ ਸ਼ੰਕਾ, ਕੋਈ ਗੁੰਜਾਇਸ਼, ਸ਼ੱਕ ਦੀ ਨਹੀਂ ਰਹਿ ਜਾਂਦੀ ਕਿ ਬੱਚਾ ਉਹਦੇ ਮੁਕਾਮ ਤੱਕ ਨਾ ਪਹੁੰਚੇ। ਇਹੀ ਰੀਜ਼ਨ ਹੈ ਕਿ ਹਰ ਇੱਕ ਬੱਚੇ ਵਾਸਤੇ, ਚਾਹੇ ਉਹ ਮੈਡੀਕਲ ਹੈ ਜਾਂ ਨੋਨ ਮੈਡੀਕਲ ਹੈ, ਨੀਟ ਹੈ, JEE ਮੇਨ ਜਾਂ ਐਡਵਾਂਸ ਹੈ, ਜਾਂ ਨਵੀਨ ਸਰ ਦੇ ਜਿਹੜੇ ਕੋਈ ਅਪਕਮਿੰਗ ਹੋਰ ਪ੍ਰੋਜੈਕਟਸ ਹੈਗੇ ਹੈ, ਤਾਂ ਉਹਨਾਂ ਵਾਸਤੇ ਇਹ ਇੰਸਟੀਟਿਊਟ ਬਿਲਕੁਲ ਸੇਫ ਹੈ, ਸਿਕਿਓਰ ਹੈ ਔਰ 100% ਸਕਸੈਸਫੁਲ ਦੇਣ ਦੀ ਸਾਡੀ ਗਾਰੰਟੀ ਹੈ। ਥੈਂਕ ਯੂ ਸਰ। ਹੁਣ ਨਦੀਮ ਸਰ ਤੋਂ ਪੁੱਛਦੇ ਹਾਂ ਸਰ, ਵਾਈ ਪੋਟੈਂਸ਼ੀਅਲ, ਵਾਟ ਇਜ਼ ਡਿਫਰੈਂਸ ਬਿਟਵੀਨ ਪੋਟੈਂਸ਼ੀਅਲ ਐਂਡ ਅਦਰ ਇਸ਼ੂਸ, ਵਾਈ? ਸਰ ਡਿਫਰੈਂਸ, ਸਿੰਪਲ ਐਗਜ਼ਾਮਪਲ ਬਤਾਤਾ ਹੂੰ। ਇੱਕ ਕੁਐਸਚਨ ਪੇਪਰ ਹੈ ਤੋ ਸਾਰੇ ਇੰਸਟੀਟਿਊਸ਼ਨ ਇਹ ਕਹਤੇ ਕਿ ਹਮਾਰਾ ਇੰਸਟੀਟਿਊਸ਼ਨ ਕੇ ਅੰਦਰ ਜੋ ਕੁਐਸਚਨ ਪੇਪਰ ਜੋ ਹੈ ਐਰਰ ਵੀ ਆਤੀ ਹੈ, ਮਤਲਬ ਇੱਕ ਮਿਸਟੇਕ ਵੀ ਨਹੀਂ ਹੋਤੀ। ਮੈਂ ਇਹ ਕਹਤਾ ਹੂੰ ਕਿ ਬੱਚੋਂ ਕੋ ਇਹ ਕਹਤਾ ਔਰ ਪੇਰੈਂਟਸ ਕੋ ਇਹ ਕਹਤਾ ਹਮਾਰਾ ਕੁਐਸਚਨ ਪੇਪਰ ਕਭੀ ਐਸੇ ਨਹੀਂ ਆਏਗਾ, ਹਮਾਰਾ ਕੁਐਸਚਨ ਪੇਪਰ ਕੇ ਅੰਦਰ ਮਿਸਟੇਕਸ ਹੋਂਗੇ। ਕਿਉਂ ਹੋਂਗੇ? ਅਭੀ ਫਾਈਨਲ ਐਗਜ਼ਾਮਸ ਕੀ ਬਾਤ ਕਰੇਗਾ ਤੋ ਕੋਈ ਵੀ ਐਗਜ਼ਾਮ ਹੈ, ਮਤਲਬ ਛੋਟੇ ਸੇ ਛੋਟੇ ਐਗਜ਼ਾਮ ਸੇ ਲੇਕਰ ਬੜੇ ਸੇ ਬੜੇ ਐਗਜ਼ਾਮ ਸੇ ਲੇਕਰ ਗਵਰਨਮੈਂਟ ਐਗਜ਼ਾਮਸ ਮੰਨ ਲੇ, ਪ੍ਰਾਈਵੇਟ ਐਗਜ਼ਾਮਸ ਮੰਨ ਲੇ, ਉਸਕੇ ਅੰਦਰ ਕੁਐਸਚਨਸ ਗਲਤ ਹੋਤਾ ਹੈ ਔਰ ਐਟ ਦ ਐਂਡ ਉਹ ਬੋਨਸ ਵੀ ਦੇਤੇ ਹੈ। ਅਭੀ ਕਿਆ ਹੈ ਕਿ ਇਨਕਾ ਆਦਤ ਨਹੀਂ ਹੈ ਬੱਚੋਂ ਕਾ, ਗਲਤ ਕੁਐਸਚਨ ਆਏ ਤੋ ਉਸਕੋ ਛੋੜਨਾ ਹੈ, ਗਲਤ ਕੁਐਸਚਨ ਕੋ ਕੈਸੇ ਟੈਕਲ ਕਰਨਾ ਹੈ, ਉਹ ਸਿਰਫ ਫਾਈਨਲ ਐਗਜ਼ਾਮ ਮੇਂ ਥੋੜ੍ਹੀ ਪ੍ਰੈਕਟਿਸ ਕਰੇਂਗੇ, ਉਹ ਤਾਂ ਇੱਧਰ ਕਰੇ। ਤਾਂ ਅਗਰ ਮੈਂ ਕੁਐਸਚਨ ਗਲਤ ਡਾਲ ਦਿਆ ਤਾਂ ਉਸਕਾ ਆਈਡੈਂਟੀਫਿਕੇਸ਼ਨ ਸਿਖਾਏਂਗੇ, ਮਤਲਬ ਐਵਰੀਥਿੰਗ, ਮਤਲਬ ਫਾਈਨਲ ਐਗਜ਼ਾਮ ਕੇ। ਮੈਂ ਇੱਕ ਛੋਟਾ ਸਾ ਐਗਜ਼ਾਮਪਲ ਬਤਾ ਕੁਐਸਚਨ ਪੇਪਰ ਕੋ ਲੇਕਰ, ਕੋਈ ਵੀ ਜੈਸੇ ਫਾਰ ਐਗਜ਼ਾਮਪਲ ਆਪ ਦੇਖਾ ਜਾਏਗਾ ਤੋ ਨੀਟ ਐਗਜ਼ਾਮਿਨੇਸ਼ਨ ਜੋ 3 ਆਵਰ 20 ਮਿੰਟਸ ਕਾ ਬ੍ਰੇਕ ਹੋਤੀ ਹੈ, ਔਰ ਕਿਤਨਾ ਇੰਸਟੀਟਿਊਸ਼ਨਸ 3 ਆਵਰ 20 ਮਿੰਟਸ ਕਾ ਪੇਪਰ ਲੇ ਰਹੇ। ਹਾਂ, ਸੋ ਦੈਟਸ ਵਨ ਪੁਆਇੰਟ। ਸੋ ਯੂ ਆਰ ਸੇਇੰਗ ਕਿ ਮਤਲਬ ਤੁਹਾਡਾ ਇਹ ਕਹਿੰਦਾ ਕਿ ਤੁਸੀਂ ਪ੍ਰੋਪਰ ਵੇ ਨਾਲ ਤੁਸੀਂ ਚੈਨਲ ਬਣਾ ਰੱਖਿਆ, ਸਿਸਟਮ ਬਣਾ ਰੱਖਿਆ। ਔਰ ਇੱਕ ਬਾਤ ਹੈ, ਹਮਾਰਾ ਜੋ ਬੱਚਾ ਹੈ, ਜੋ ਬੱਚਾ ਡੈਡੀਕੇਟਡ ਹੈ ਕੰਪਲੀਟਲੀ, ਉਹ ਬੱਚਾ ਸੁਬਹ 8:30 ਵਜੇ ਆ ਜਾਂਦਾ ਹੈ ਔਰ ਸ਼ਾਮ ਨੂੰ 6:30 ਵਜੇ ਵਾਪਸ ਜਾਂਦਾ ਹੈ। ਸੋ ਆ ਤੁਹਾਨੂੰ ਲੱਗਦਾ ਸਰ ਇਹ ਬਹੁਤ ਲੰਬਾ ਟਾਈਮ ਹੈ? ਮਤਲਬ ਬੱਚੇ ਦੇ ਆਦਤ ਦੇ ਉੱਪਰ ਡਿਪੈਂਡ ਕਰਦੀ ਹੈ, ਐਵਰੀਥਿੰਗ ਡਿਪੈਂਡਸ ਔਨ ਅਡੈਪਟੇਬਿਲਿਟੀ। ਕੋਈ ਵੀ ਚੀਜ਼ ਮੁਸ਼ਕਿਲ ਨਹੀਂ ਹੈ ਅੱਜ ਕੱਲ੍ਹ ਦੇ ਟਾਈਮ ਪੇ, ਬੱਚਾ ਚਾਹਤਾ ਹੈ ਮੁਝੇ ਮੇਰਾ ਰਿਜ਼ਲਟ ਚਾਹੀਏ, ਉਹ ਤੋਂ ਬੈਟਰ ਅੱਜ ਵੀ ਆਪਣੇ ਇੱਕ ਬੱਚੇ ਸੇ ਬਾਤ ਕੀਆ ਹੋਗਾ ਕੁਛ ਵੀ, ਉਹ ਸੁਬਹ 8:30 ਵਜੇ ਆਤੀ ਹੈ ਔਰ ਸ਼ਾਮ ਕੋ 6:30 ਵਜੇ ਜਾਂਦੀ ਹੈ। ਹਾਂ, ਮੈਂ ਉਹ ਦੇਖ ਰਿਹਾ ਕਿ ਸੋ ਐਕਚੁਅਲੀ ਹਮ ਜਾਣ ਬੁੱਝ ਕੇ ਉਸ ਟਾਈਮ ਪਏ, ਮੈਂ ਕਾਫੀ ਟਾਈਮ ਪਹਿਲੇ ਆਇਆ, ਜਾਣ ਬੁੱਝ ਕੇ ਉਸ ਟਾਈਮ ਪਏ ਕਿ ਜਬ ਆਪ ਬੈਸਟ ਨਾ ਹੋ, ਜਬ ਆਪ ਆਪਣੇ ਕੰਮੋਂ ਮੇਂ ਲਗੇ ਹੋ, ਤਬ ਪਤਾ ਲੱਗਤਾ ਹੈ ਕਿ ਐਕਚੁਅਲ ਮੈਂ ਅੰਦਰ ਕਿਆ ਹੈ। ਸੋ ਅਸੀਂ ਤਾਂ ਹੀ ਉਸ ਟਾਈਮ ਤੇ ਆਏ ਸੀ ਜਦੋਂ ਲੰਚ ਹੋ ਰਿਹਾ ਸੀਗਾ, ਕੰਮ ਕਰ ਰਹੇ ਸੀ, ਚੱਲ ਰਿਹਾ ਸੀਗਾ। ਸੋ ਮੈਨੂੰ ਲੱਗਦਾ ਕਾਫੀ ਲੰਬੀ ਡਿਸਕਸ਼ਨ ਹੋ ਗਈ ਹੈ, ਅੱਜ ਆਪਾਂ ਡਿਸਕਸ਼ਨ ਨੂੰ ਇੱਥੇ ਖਤਮ ਕਰਾਂਗੇ। ਦੁਬਾਰਾ ਜ਼ਰੂਰਤ ਪਏਗੀ ਜ਼ਰੂਰ ਆਵਾਂਗੇ, ਪਤਾ ਕਰਾਂਗੇ ਕੀ ਚੱਲ ਰਿਹਾ।
ਤਾਂ ਇਹ ਵੀਡੀਓ ਦੇਖ ਕੇ ਸ਼ਾਇਦ ਕੋਈ ਡਿਸਕਾਊਂਟ ਵੀ ਮਿਲ ਜੇ ਮੈਂ ਰਿਕਮੈਂਡ ਕਰ ਦੂੰਗਾ ਤੁਸੀਂ ਮੈਨੂੰ ਕਿਹਾ ਜੇ ਡਿਸਕਾਊਂਟ ਲੈ ਲਾਂਗੇ ਸਰ ਡਿਸਕਾਊਂਟ ਮਿਲ ਜਾਏਗਾ ਜ਼ਰੂਰ ਸਰ ਜ਼ਰੂਰ ਕੋਈ ਦਿੱਕਤ ਨਹੀਂ ਆਪਣੇ ਜੋ ਵੀ ਕੋਈ ਆਪਾਂ ਚੀਜ਼ ਨੂੰ ਰਨ ਕਰ ਰਹੇ ਹਾਂ ਉਹਦੇ ਚਲੋ ਜੋ ਵੀ ਖਰਚੇ ਬਰਚੇ ਸੋ ਮਤਲਬ ਜਿੱਥੇ ਜਿੱਥੇ ਸਿੱਖਿਆ ਦਾ ਦਾਨ ਆ ਉੱਥੇ ਇਹ ਬਿਜ਼ਨਸ ਵੀ ਹੈ ਨਾ ਪਰ ਕਿਤੇ ਨਾ ਕਿਤੇ ਜਿਵੇਂ ਨਵੀਨ ਸਰ ਇੱਕ ਟੀਚਾ ਲੈ ਕੇ ਆਇਆ ਕਿ ਮੈਂ ਬੱਚਿਆਂ ਨੂੰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਜਿਹੜੀ ਖੁਸ਼ੀ ਇੱਕ ਬੱਚੇ ਨੂੰ ਸਕਸੈਸਫੁਲ ਹੁੰਦੇ ਦੇਖ ਕੇ ਮਿਲਦੀ ਹੈ ਨਾ ਮੈਨੂੰ ਲੱਗਦਾ ਕਿ ਉਹ ਪੈਸੇ ਦੇ ਕੱਫਿਆਂ ਨਾਲ ਨਹੀਂ ਮਿਲ ਸਕਦੀ ਖੇਤੀ ਪ੍ਰਧਾਨ ਸੂਬਾ ਹੈਗਾ ਹਨਾ ਐਗਰੀਕਲਚਰ ਬੇਸਡ ਆ ਜਿਹਦਾ ਖੇਤੀਬਾੜੀ ਚੰਗੀ ਹੋਊਗੀ ਤਾਂ ਸਾਰਾ ਪੈਸਾ ਮਾਰਕੀਟ ਦੇ ਵਿੱਚ ਆਏਗਾ ਸਰਕੂਲੇਸ਼ਨ ਜਾਏਗਾ ਤੁਸੀਂ ਵੀ ਸੌਖੇ ਮੈਂ ਵੀ ਸੌਖਾ ਕਿਤੇ ਨਾ ਕਿਤੇ ਪੇਰੈਂਟਸ ਫਾਰਮਰ ਹੋਣ ਦੇ ਨਾਤੇ ਜਾਂ ਮਤਲਬ ਉਨੀ ਜ਼ਿਆਦਾ ਪੜ੍ਹੀ ਲਿਖੀ ਨਾ ਹੋਣ ਦੇ ਨਾਤੇ ਬੱਚਿਆਂ ਨੂੰ ਪ੍ਰੋਪਰ ਗਾਈਡ ਸ਼ੇਅਰ ਕਰਨ ਦੇ ਵਿੱਚ ਕਿਤੇ ਨਾ ਕਿਤੇ ਕਮੀ ਰਹਿ ਜਾਂਦੀ ਹੈ ਤਾਂ ਮੈਂ ਇਹ ਕਹਿੰਦਾ ਸੀ ਕਿ ਸਾਡੇ ਕੋਲ ਇੱਥੇ ਐਕਸਪਰਟਸ ਦੀ ਟੀਮ ਹੈ ਜਿਹੜੇ ਕਿ ਆਪਣੇ ਆਪਣੇ ਮਤਲਬ ਪੂਰੇ ਐਜੂਕੇਸ਼ਨ ਫੰਡ ਦੇ ਮਾਹਰ ਹੈ ਜੇ ਕੋਈ ਪੇਰੈਂਟਸ ਕਿਸੇ ਬੱਚੇ ਨੂੰ ਲੈ ਕੇ ਦੁਵਿਧਾ ਦੇ ਵਿੱਚ ਹੈਗਾ ਤਾਂ ਉਹ ਇੱਥੇ ਆ ਕੇ ਮਿਲ ਸਕਦੇ ਆ ਉਹਨਾਂ ਦੀ ਕਾਉਂਸਲਿੰਗ ਹੋ ਸਕਦੀ ਹੈ ਉਹਨਾਂ ਦੇ ਰੁਝਾਨ ਕਿਹੋ ਜਿਹਾ ਰੁਚੀਆਂ ਕਿਹੋ ਜਿਹੀਆਂ ਇਨਕਲੇਸ਼ਨ ਕਿਹੋ ਜਿਹੀ ਹੈ ਉਹਦੇ ਅਕੋਰਡਿੰਗ ਬੱਚੇ ਨੂੰ ਗਾਈਡ ਕੀਤਾ ਜਾ ਸਕਦਾ ਹੈ ਜਾਂ ਉਸ ਐਪਟੀਟਿਊਡ ਦੇ ਅਕੋਰਡਿੰਗ ਉਹ ਕਿਸ ਕਿਸ ਫੀਲਡ ਦੇ ਵਿੱਚ ਜਾ ਸਕਦਾ ਹੈ ਤਾਂ ਮੈਂ ਤੁਹਾਡੇ ਇਸ ਮਾਧਿਅਮ ਦੇ ਜ਼ਰੀਏ ਤੁਹਾਡੇ ਇਸ ਚੈਨਲ ਦੇ ਜ਼ਰੀਏ ਤੁਹਾਡੀ ਇਸ ਡਿਸਕਸ਼ਨ ਦੇ ਜ਼ਰੀਏ ਉਹਨਾਂ ਪੇਰੈਂਟਸ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਕਿ ਜੇ ਕੋਈ ਵੀ ਪੇਰੈਂਟਸ ਕਿਸੇ ਵੀ ਤਰ੍ਹਾਂ ਦੀ ਕਾਉਂਸਲਿੰਗ ਲੈਣਾ ਚਾਹੁੰਦੇ ਆ ਜ਼ਰੂਰੀ ਨਹੀਂ ਕਿ ਸਾਇੰਸ ਹੀ ਆਪਟ ਕਰਨਾ ਕੁਛ ਹੋਰ ਵੀ ਹੈ ਤਾਂ ਜਿੰਨੀ ਸਾਨੂੰ ਨੌਲੇਜ ਆ ਅਸੀਂ ਉਹਨਾਂ ਨੂੰ ਪ੍ਰੋਪਰ ਡਿਸਕਸ਼ਨ ਦੇ ਕੇ ਉਹਨਾਂ ਨੂੰ ਇੱਕ ਜੋ ਬਣਦਾ ਰਾਹ ਉਹ ਦਿਖਾਇਆ ਜਾ ਸਕੇ ਤਾਂ ਸਾਰੇ ਪੇਰੈਂਟਸ ਚਾਹੇ ਉਹ ਐਡਮਿਸ਼ਨ ਲੈਣਾ ਚਾਹੁੰਦੇ ਆ ਚਾਹੇ ਨਹੀਂ ਵੀ ਲੈਣਾ ਚਾਹੁੰਦੇ ਕਿਉਂਕਿ ਮੈਂ ਵੀ ਕੁਛ ਨਾ ਕੁਛ ਐਜੂਕੇਸ਼ਨ 'ਤੇ ਲਿਖਦਾ ਰਹਿੰਦਾ ਕੋਈ ਕਿਸੇ ਵੇਲੇ ਰੇਡੀਓ 'ਤੇ ਕਿਸੇ ਵੇਲੇ ਨਿਊਜ਼ ਪੇਪਰ 'ਤੇ ਤਾਂ ਨਵੀਨ ਸਰ ਦਾ ਵੀ ਇਹੀ ਰੁਝਾਨ ਹੈ ਕਿ ਨਵੀਆਂ ਨਵੀਆਂ ਟੈਕਨੀਕਸ ਨਵੀਆਂ ਨਵੀਆਂ ਚੀਜ਼ਾਂ ਦੇਖ ਰਹਿੰਦੇ ਆ ਹੋਰ ਵੀ ਬਹੁਤ ਸਾਰੇ ਆਰਟੀ ਅਤੇ ਐਨਆਰਟੀ ਦੇ ਮਤਲਬ ਜਿਹੜੇ ਐਲਮਨਾਈਜ਼ ਆ ਫੈਕਲਟੀ ਮੈਂਬਰਸ ਆ ਜਿਨ੍ਹਾਂ ਦੇ ਕਿ ਡਿਫਰੈਂਟ ਡਿਫਰੈਂਟ ਕਨਸੈਪਟ ਬਹੁਤ ਜ਼ਿਆਦਾ ਕਲੀਅਰ ਹੈ ਤਾਂ ਬੱਚੇ ਕਿਤੇ ਨਾ ਕਿਤੇ ਪੇਰੈਂਟਸ 'ਚ ਜਾ ਕੇ ਉਹਨਾਂ ਨੂੰ ਮਿਲਣਗੇ ਤਾਂ ਉਹਨਾਂ ਨੂੰ ਬਹੁਤ ਵਧੀਆ ਜਿਹੜਾ ਇੱਕ ਰਾਹ ਉਹ ਦਿਖ ਸਕਦਾ ਤਾਂ ਜਿਹੜੇ ਬੱਚੇ ਕਰੀਅਰ ਕਾਉਂਸਲਿੰਗ ਕਰਾਉਣਾ ਚਾਹੁੰਦੇ ਆ ਫ੍ਰੀ ਆਫ ਕੋਸਟ ਬਿਲਕੁਲ ਇੱਥੇ ਅਪੁਆਇੰਟਮੈਂਟ ਲੈ ਕੇ ਵਿਜ਼ਿਟ ਕਰ ਸਕਦੇ ਆ ਮੈਂ ਇੱਕ ਨੰਬਰ ਤੁਹਾਨੂੰ ਬੋਲਣਾ ਚਾਹੂੰਗਾ ਸ਼ਾਇਦ ਤੁਸੀਂ ਹੋ ਸਕਦਾ ਉਹਨੂੰ ਰਿਫਲੈਕਟ ਵੀ ਕਰੋ ਸ਼ੋਰ ਸ਼ੋਰ ਅਸੀਂ ਨੰਬਰ ਵੀ ਪਾਵਾਂਗੇ ਸਭ ਕੁਝ ਪਾਵਾਂਗੇ ਜੀ ਸੋ ਅਸੀਂ ਸਭ ਕੁਝ ਦੇਵਾਂਗੇ ਤੁਹਾਨੂੰ ਵਟ ਐਵਰ ਇਜ਼ ਰਿਕੁਆਇਰਡ ਵਿਲ ਗਿਵ ਯੂ ਦੈਟ ਨਾਟ ਅ ਪ੍ਰੋਬਲਮ ਜੀ ਤਾਂ ਉਹ 9239545001 ਇਹ ਨੰਬਰ ਹੈਗਾ ਜੀ ਆਪਣਾ ਟੋਲ ਫ੍ਰੀ ਨੰਬਰ ਹੈ ਇਸ 'ਤੇ ਕਾਲ ਕੀਤਾ ਜਾ ਸਕਦਾ ਬਾਕੀ ਅਡੈਪਟੀਬਿਲਟੀ ਬਹੁਤ ਜ਼ਰੂਰੀ ਹੈ ਜਿਵੇਂ ਜਿਵੇਂ ਸਮੇਂ ਦੀ ਡਿਮਾਂਡ ਹੈ ਜਿਵੇਂ ਜਿਵੇਂ ਸਮੇਂ ਦੀ ਲੋੜ ਹੈ ਸਾਨੂੰ ਉਹਦੇ ਅਕੋਰਡਿੰਗ ਚੇਂਜ ਹੋਣਾ ਚਾਹੀਦਾ ਹੈ ਜਿਵੇਂ ਹੁਣ ਨੇੜਲੇ ਭਵਿੱਖ ਦੇ ਵਿੱਚ CUET ਦਾ ਬਹੁਤ ਜ਼ਿਆਦਾ ਮਤਲਬ ਜਿਹੜਾ ਹੈਗਾ ਐਕਸਪੈਂਸ਼ਨ ਹੋਣ ਵਾਲੀ ਹੈ ਤੁਸੀਂ ਕਿਸੇ ਵੀ ਅੰਡਰ ਗ੍ਰੈਜੂਏਟ ਪ੍ਰੋਗਰਾਮ ਦੇ ਵਿੱਚ ਐਡਮਿਸ਼ਨ ਲੈਣਾ ਚਾਹੇ ਉਹ BSc ਹੈ ਚਾਹੇ ਉਹ BBA ਹੈ ਚਾਹੇ ਉਹ BCOM ਹੈ ਜਿਹੜੇ ਦੇਸ਼ ਦੀਆਂ ਸੁਪਰੀਮ ਯੂਨੀਵਰਸਿਟੀਜ਼ ਹੈਗੀਆਂ ਤਾਂ ਤੁਹਾਨੂੰ CUET ਦੇ ਵਿੱਚ ਦੀ ਲੰਘਣਾ ਪਊਗਾ ਇੱਕ ਐਂਟਰੈਂਸ ਟੈਸਟ ਹੈ ਉਹਦੇ ਵਿੱਚ ਵੀ ਪੋਟੈਂਸ਼ੀਅਲ ਬਹੁਤ ਜਲਦੀ ਸਟੈਪ ਇਨ ਕਰ ਰਿਹਾ ਲਗਭਗ ਸਾਰਾ ਕੁਝ ਰੈਡੀ ਹੈ ਠੀਕ ਹੈ ਤਾਂ ਜੇ ਉਸ ਤਰ੍ਹਾਂ ਦੀ ਵੀ ਕੋਈ ਨੌਲੇਜ ਚਾਹੀਦੀ ਹੋਵੇ ਤਾਂ ਬੱਚੇ ਜਦੋਂ ਮਰਜ਼ੀ ਆ ਕੇ ਪੁੱਛ ਸਕਦੇ ਆ ਇਹ ਨਹੀਂ ਕਿ ਇਕੱਲਾ ਮੈਡੀਕਲ ਨੋਨ ਮੈਡੀਕਲ ਕੋਈ ਕਾਮਰਸ ਹੈ ਕੋਈ ਆਰਟਸ ਹੈ ਜਾਂ ਕਿਸੇ ਹੋਰ ਲੈਂਗੁਏਜ ਜਾਣਾ ਚਾਹੁੰਦਾ ਕੋਈ CUET ਬਾਰੇ ਪੁੱਛਣਾ ਚਾਹੁੰਦਾ ਕੋਈ NDA ਹੈ ਕੋਈ ਕਲੈਟ ਹੈ ਉਹਦੇ ਬਾਰੇ ਵੀ ਆਪਾਂ ਬੱਚਿਆਂ ਨੂੰ ਗਾਈਡ ਕਰ ਸਕਦੇ ਥੈਂਕ ਯੂ ਸੋ ਮੱਚ ਥੈਂਕ ਯੂ ਸਰ ਸੋ ਇਹ ਸਨ ਦੋਨੋਂ ਡਾਇਰੈਕਟਰਸ ਪੋਟੈਂਸ਼ੀਅਲ ਦੇ ਕਾਫੀ ਅੱਛਾ ਲੱਗਿਆ ਸਿਸਟਮ ਅੱਛਾ ਲੱਗਿਆ ਕਿ ਜਿਸ ਤਰ੍ਹਾਂ ਇਹ ਚਲਾ ਰਹੇ ਨੇ ਜੋ ਹੈ ਇਹਨਾਂ ਦੀ ਇੱਕ ਬਿਲਡਿੰਗ ਨਹੀਂ ਹੈ ਜਿੱਥੇ ਅਸੀਂ ਅੱਜ ਆਏ ਹਾਂ ਇਹ ਇਹਨਾਂ ਦੀ ਮੇਨ ਬਿਲਡਿੰਗ ਹੈ ਐਡਮਿਨਿਸਟ੍ਰੇਸ਼ਨ ਬਿਲਡਿੰਗ ਕਹਿ ਸਕਦੇ ਇਹਨਾਂ ਨੂੰ ਸੋ ਇਸ ਤੋਂ ਇਲਾਵਾ ਮੈਡੀਕਲ ਇੱਥੇ ਹੁੰਦਾ ਬਾਕੀ ਹੋਰ ਵੀ ਇਹਨਾਂ ਦੇ ਦੋ ਤਿੰਨ ਬਿਲਡਿੰਗਸ ਨੇ ਜਿੱਥੇ ਅਲੱਗ ਅਲੱਗ ਕਲਾਸਿਸ ਬਣੇ ਹੋਏ ਨੇ ਇਹਨਾਂ ਦਾ ਅਲੱਗ ਇੱਕ ਇਹਨਾਂ ਦਾ ਹੋਸਟਲ ਅਲੱਗ ਹੈ ਜਿੱਥੇ ਅਲੱਗ ਬੱਚੇ ਰਹਿੰਦੇ ਨੇ ਸਾਰਾ ਕੁਛ ਕਰਦੇ ਨੇ ਸੋ ਡਿਫਰੈਂਟ ਡਿਫਰੈਂਟ ਚੀਜ਼ਾਂ ਨੇ ਆਓ ਆ ਕੇ ਦੇਖੋ ਕਿਵੇਂ ਸਿਸਟਮ ਹੈ ਰਿਕਮੈਂਡਡ ਹੈ ਨਵੇਂ ਕੋਰਸਿਸ ਕਰ ਰਹੇ ਨੇ ਬਾਕੀ ਸਾਨੂੰ ਜ਼ਰੂਰ ਦੱਸਿਆ ਜੇ ਕਿ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗੀ ਇੱਥੇ ਆ ਕੇ ਤੁਹਾਨੂੰ ਕਿਹੋ ਜਿਹਾ ਲੱਗਿਆ ਕੰਮ ਦਾ ਹੈ ਨਹੀਂ ਹੈ ਲੈਟ ਅਸ ਨੋ ਡਿਸਕਾਊਂਟ ਪਿੱਛੇ ਮੰਗ ਲਿਆ ਜੇ ਦੇ ਦੇਣਗੇ ਡਿਸਕਾਊਂਟ ਕਿਆ ਇਹਨਾਂ ਨੇ ਵਾਅਦਾ ਕੀਤਾ ਥੈਂਕ ਯੂ ਹੈਵ ਅ ਨਾਈਸ ਡੇ ਬਾਏ